ਹਾਂਜੀ, ਵੈਲਕਮ ਬੈਕ ਟੂ ਮਾਈ ਵਲੌਗ ਰੈਡੀ ਚੱਲਦੇ ਹਾਂ ਸਲੂਨ 'ਤੇ, ਸਕੂਟੀ ਲੈ ਕੇ ਜਾਵਾਂਗੇ ਕਿਉਂਕਿ ਗਰਮੀ ਬੜੀ ਹੋਣ ਲੱਗੀ, ਪੈਦਲ ਚੱਲ ਨਹੀਂ ਜਾਂਦਾ, ਧੁੱਪ ਬੜੀ ਲੱਗਦੀ ਹੈ। ਅਤੇ ਉੱਥੇ ਜਾ ਕੇ ਕੰਮ ਕਰ ਦੇਖਦੇ ਹਾਂ ਕੀ ਕੰਮ ਕਰਨਾ ਅੱਜ। ਲਓ ਜੀ, ਮੈਂ ਤਾਂ ਪਹੁੰਚ ਗਿਆ ਸਲੂਨ 'ਤੇ ਅਤੇ ਮੁੰਡੇ ਵਾਲੇ ਤੱਕ ਪਹੁੰਚੇ ਨਹੀਂ, ਵੇਟ ਕਰ ਰਿਹਾ ਬਹਿ ਕੇ, ਕਦੋਂ ਤੱਕ ਆਉਂਦੇ ਨੇ। ਇਹਨਾਂ ਜਿੰਨਾ ਮਰਜ਼ੀ ਸਮਝਾ ਲਓ, ਪਰ ਅਗਰ ਇਹਨਾਂ ਦੋ ਚਾਰ ਨਾ ਸੁਣਨ ਨੂੰ ਮਿਲਣ ਨਾ, ਇਹਨਾਂ ਦੀ ਰੋਟੀ ਹਜ਼ਮ ਨਹੀਂ ਹੁੰਦੀ। 9 ਵੱਜ ਗਏ ਨੇ ਅਤੇ ਹਾਲੇ ਤੱਕ ਕੋਈ ਨਹੀਂ ਪਹੁੰਚਿਆ, ਅਤੇ ਮੈਂ ਬਾਹਰ ਬੈਠਿਆ, ਕਰਦਾ ਫੋਨ ਉਹਨਾਂ ਨੂੰ ਕਿੱਥੇ ਮੋਹਰੀਆਂ ਨੇ ਕਿੱਥੇ ਨਹੀਂ। ਲਓ ਜੀ, ਕੰਮ 'ਤੇ ਲੱਗੇ ਨੇ ਸਾਰੇ ਭਰਾ, ਅਤੇ ਅੱਜ ਆਪਾਂ ਕਰਾ ਰਹੇ ਹਾਂ ਸੋਫੇ ਦੀ ਰਿਪੇਅਰ। ਸੋਫਾ ਇੱਥੇ ਚੱਕਤਾ ਅਤੇ ਖਾਲੀ ਕਰਤਾ, ਟੇਬਲ 'ਤੇ ਬੈਠੇ ਨੇ ਭਰਾ, ਅਤੇ ਸੋਫੇ ਦੀ ਰਿਪੇਅਰ ਹੋ ਰਹੀ ਅੰਦਰ, ਉਹ ਸਾਹਮਣੇ ਮਿਸਤਰੀ ਲੱਗੇ ਨੇ ਦੇਖੋ। ਹਾਂ, ਇੱਥੇ ਚੱਲ ਰਹੀ ਹੈ ਫਿਰ, ਕਿਉਂਕਿ ਬਾਹਰ ਧੁੱਪ ਜ਼ਿਆਦਾ ਅਤੇ ਅੰਦਰ ਹੀ ਕਰਾ ਲੈਂਦੇ ਹਾਂ, ਨਵਾਂ ਬਣਵਾ ਲੈਣਾ ਹੁਣ ਸੋਫਾ। ਕਿਉਂ ਵੀ ਸੇਠ? ਹਾਂਜੀ, ਮੈਂ ਤਾਂ ਹੋ ਗਿਆ ਫ੍ਰੀ, ਅਤੇ ਭਰਾ ਲੱਗੇ ਨੇ ਕੰਮ 'ਤੇ, ਅਤੇ ਸੋਫਾ ਵੀ ਆਪਣਾ ਫਿੱਟ ਹੋ ਗਿਆ, ਨਵਾਂ ਚੜਾਅ ਤਾ ਕੱਪੜਾ, ਅਤੇ ਇੱਧਰ ਲੱਗੇ ਨੇ ਭਰਾ ਨੇ। ਮੈਂ ਫ੍ਰੀ ਹਾਂ, ਹਾਲੇ ਰੈਸਟ ਕਰ ਲਈਏ ਥੋੜ੍ਹਾ ਜਿਹਾ, ਲੰਚ ਟਾਈਮ ਹੋ ਗਿਆ ਇਹਨਾਂ ਤੋਂ ਬਾਅਦ ਫਿਰ ਕਰਦੇ ਹਾਂ ਕੰਮ ਲੈ ਕੇ, ਲੰਚ ਸਾਰੇ ਇਕੱਠੇ ਬਹਿ ਕੇ ਕਰਾਂਗੇ ਉਹਨਾਂ ਦੀ ਵੇਟ। ਉਹ ਸੈਮੀ ਵੀ ਆ ਗਿਆ, ਸੈਮੀ ਕਿਆ ਹੋ ਗਿਆ? ਨਮਨਮ ਹਾਂਜੀ, ਕਰ ਲਿਆ ਲੰਚ ਅਤੇ ਹੋ ਗਿਆ ਲੰਚ ਕਰਕੇ ਫ੍ਰੀ, ਹੁਣ ਵਿਹਲੇ ਬੈਠੇ ਨੇ ਸਾਰੇ, ਅਤੇ ਆਪਣੇ ਸਟੂਡੈਂਟ ਅਤੇ ਆਪ ਇਹ ਕੇਕ, ਕਿਸੇ ਭਰਾ ਦਾ ਬਰਥਡੇ ਸੀ, ਕੇਕ ਕੱਟ ਲਿਆ ਆਪਾਂ, ਕੇਕ ਖਾਂਦੇ ਹਾਂ। ਬਈ ਖਾਣਾ ਹੈ ਤਾਂ ਆ ਜਾਓ, ਲੈ ਦੇ ਕਿਵੇਂ ਆ ਰਹੇ ਨੇ। ਚੱਲ ਨਾ ਖਾਓ, ਕੋਈ ਗੱਲ ਨਹੀਂ, ਰਹਿਣ ਦਿਓ। ਗਰਮੀ ਬੜੀ ਹੋਈ ਹੈ ਭਰਾ, ਅਤੇ ਆਪਾਂ ਲੱਗੇ ਵਾਲ ਛੋਟੇ ਕਰਾਉਣ, ਕਿੰਨੇ ਲੰਬੇ ਲੰਬੇ ਵਾਲ ਰੱਖੇ ਸੀ ਪਿੱਛੇ, ਤੇ ਦੁੱਖ ਜਾ ਰਿਹਾ ਕਟਾਉਂਦੇ। ਵੀਡੀਓ ਹੀ ਬਣਾਈ ਜਾਵੇ ਤੁਸੀਂ, ਹੁਣ ਉਹ ਕਹਿੰਦਾ ਬੰਦਾ ਵੀਡੀਓ ਬਣਾਵਾਂਗਾ, ਦੇ ਬਣਾ ਲਓ ਫਿਰ। ਹਾਲ ਦੇਖੋ ਜੀ, ਹਾਲ ਕਿੰਨੇ ਬੰਦੇ ਲੱਗੇ ਨੇ, ਇੱਕ ਬੰਦੇ ਦੀ ਕਟਿੰਗ ਕਰਨੀ ਆ ਦੇਖੋ, 1, 2, 3 ਚੌਥਾ ਉੱਧਰ ਤੋਂ ਲੱਗਿਆ ਪਿੱਛੇ, ਇੱਕ ਮਸ਼ੀਨ ਲੈ ਕੇ, ਕੈਂਚੀ ਲੈ ਕੇ, ਕੰਘਾ ਫੜਿਆ। ਉਹ ਭਰਾ ਛੱਡ ਦੋ ਵਾਲ, ਮੁੰਡਣਾ ਅੱਜ ਸੰਨੀ ਕਹਿੰਦਾ ਐਵੇਂ ਦੀ ਕਟਿੰਗ ਕਰਨੀ ਹੈ, ਮੇਰੇ ਆਹ ਦੇਖ ਐਵੇਂ ਦੀ ਕਟਿੰਗ ਰੱਖਣੀ ਹੈ। ਕਰਤੀ ਜੀ ਲੁੱਕ ਚੇਂਜ, ਕਰਾ ਕੇ ਵਾਲ ਛੋਟੇ, ਪਹਿਲਾਂ ਵਾਲੀ ਲੁੱਕ ਜੀ ਆ ਕੇ ਦੁਬਾਰਾ ਥੋੜ੍ਹੀ ਥੋੜ੍ਹੀ ਜਿਹੀ ਚੇਂਜ ਕਰਾ, ਪੇਂਟ ਕਰਾ ਕੇ ਨਾ ਸਾਈਡਾਂ ਤੋਂ, ਚਿੱਟਿਆਂ ਦਾ ਮੁੱਲ ਪੈ ਰਿਹਾ ਨਾ ਹੁਣ, ਸੰਨੀ ਬਣਾ ਲਿਆ ਕਰਤੀ।